जय साईं जी दी, जय बाबा मुराद शावड़ी जी, रब एक जय साईं जी 786 एस ए ऑफिशियल चैनल दे नाल जुड़ी हुई हर एक नेक रूह नूं सलाम है, निघा स्वागत है। और जेकर तुसी चैनल ते पहली बारी आए हो तां चैनल नूं सबसक्राइब करो, बैल आइकन जरूर दबाओ बाबा जी, ताकि आने वाली वीडियो की जो अपडेट हो मिलती रहे ते तुसी इंजी जुड़े रहो। साई लोग गुरु रहबर पीर फकीर दसते हैं कि इस दुनिया च दो तरह के इंसान होंदे है, एक होंदे है कामयाब इंसान ते एक होंदे है नाकामयाब इंसान। नाकामयाब इंसान जदों कहिंदे सवेरे उठता है ना, उसका दिल सवेरे की कहिंदा है भला, दिल कहिंदा यार थोड़ी देर होर सो जा, तो कहिंदे उह सो भी जांदा है। पर कामयाब इंसान का दिल है ना जिहड़ा, वह भी यही कहिंदा है कि सो जा, पर वह अपने मन नूं मारदा है और उठदा है, क्योंकि उहनूं पता है कि काम करन वास्ते मैनूं उठना पैना है, और यह काम मेरे लिए जरूरी है ते उन्हें वह काम करना है। बाबा जी हुण जरा गौर करो, मान लो कि एक इंसान दे अगे मिठियां चीज़ां तलियां चीज़ां आ गई, वो कहेगा वाह भाई ये तो बहुत स्वाद है, पर हुण उहनूं कोई कहेगा कि यार ये तेरे लिए नुकसानदेह है, पर वह की कहेगा, वह कि छड्ड जिंदगी का की पता है कदों आवाज आ जाए, खाओ पियो अज का स्वाद लो, उन्हें फटाफट खा लेनी। पर जिहड़ा दूसरा बंदा है ना, उहदे सामने भी चीज़ा आउणियां ने कि ये चीज़ा बड़िया स्वाद है, उहदा दिल भी कहेगा कि खा, दिल तो उहदा भी करना है, पर उन्हें की करना है, उन्हें अपने मन ते कंट्रोल करना है, क्योंकि पता है कि अज तो मैं खा लूँगा, पर थोड़ी देर दे स्वाद दे चक्कर च अपने आने वाले समय नूं अपने फ्यूचर नूं तकलीफ नहीं देनी मैं, इसलिए वो बाबा जी उसका त्याग कर देगा या थोड़ा जिहा ले लेगा, कहिंदे कि बस इस तो ज़्यादा मेरे लिए नुकसानदेह है। हुण इदां ही कहिंदे कामयाब और नाकामयाब इंसान है, कि साईं लोग फरमाउंदे आ कि यही फर्क है, क्योंकि जदों नाकामयाब दे अंदर इच्छा उठती है ना आराम करन दी ते वो करदा है, ते कामयाब दे अंदर भी यही इच्छा आउंदी है, पर वो अपने कम अपने मन नूं मारदा है, अपने मन नूं मारदा है ते वो करदा है जो उस दे लई जरूरी है बाबा जी, ते वो कामयाब हुंदा है, कामयाब हुंदा चला जांदा है। ये जिहड़े साईं लोग जिन्होंने अपनी मंजिल नूं पाया है, उस खुदा नूं पाया है कि उन्हां अगे रुकावटां नहीं आईयां, आईयां है बाबा जी, पर हुण जिन्हां ने पाउणा है ना, उन्हां नूं पता है कि ये मेरी मुहब्बत नूं मिलन दा समय है, मुहब्बत यानी उस खुदा नूं मिलन दा समय है, तां रात दा तीजा पैर या चौथा पैर ही उस खुदा दे सिमरन वल लग जांदे है बाबा जी, है ना। लोग जदों घर जा सौंदे असी उठ के फिर शनान करिए, बूहे नैणा दे गेड़ राजी यार करिए, ते वो कामयाबी हुंदे है। इंसान दा मन भी तां कहिंदे है सो जा, उहनां नूं भी कहिंदा है सो जा, पर साईं लोग इस दी सुनदे ही नहीं है बाबा जी, उहनां नूं पता है कि साडे लई आखिर जरूरी की है, तां उस वल तुर पैंदे है बाबा जी। हुण कहा जांदा है कि जो मन दी सुन के सो जांदे है उहनां नूं कोई मतलब नहीं है कि मेरे जीवन च खुशी आवे, आनंद आवे, मालिक दा प्यार आवे, उहने फिर चादर लै के सो जाणा है बाबा जी। पर जिन्हां ने हुण फिकर हुंदी है ना कि सवेर दे 4 वज गए है या 3 वज गए है, दिल उहदा वी करदा है सौण नूं, मन कहिंदा है पर सो जा मन कहिंदा है, हजे अद्धा घंटा होर, पर नहीं पता, पर नहीं पता है जे मैं अज अद्धा घंटा सो लिया ना तो मेरा वो नियम टुट जाना है, जो मेरा नियम कई साल लगे है मैनू बनाउण ते, जो मैं ध्यान नूं समय देना है, जो मैं अपने खुदा दे अपने मुरशद दे अपने रब नूं सिमरन नूं समय देना है, मेरा वो नियम टुट जाना है जे मैं अज अद्धा घंटा सो लिया था, और अगर ये नियम टुट गया ना तो इसका मैनू बहुत फर्क पैना है। मैं एक ऐसे साईं लोग देखे बाबा जी, उन्हें रात को सोते ही नहीं सी,
ਉਹ ਰਾਤ ਨੂੰ ਨਹੀਂ ਸੌਂਦੇ ਸੀ, ਉਹ ਨਾ ਸਵੇਰੇ ਜਿੱਦਾਂ ਉਹਨਾਂ ਨੇ 3-4 ਵਜੇ ਨਾ ਉਹਨਾਂ ਨੇ ਆਪਣੀ ਬੰਦਗੀ ਕਰਕੇ ਆਪਣੀ ਬਾਤ ਕਰਕੇ 4 ਵਜੇ ਨਾ ਸਵੇਰੇ, ਤਾਂ ਜਿਹੜੇ ਵੇਲੇ ਲੋਕਾਂ ਦੇ ਉੱਠਣਾ ਉਹਨਾਂ ਨੇ ਉਹਨੂੰ ਸੌਣਾ, ਤਾਂ ਪੂਰੇ 3 ਘੰਟੇ ਬਾਅਦ 7 ਵਜੇ ਜਾਂ 8 ਉਹਨਾਂ ਨੇ ਉੱਠ ਕੱਢ ਕੇ ਆਪਣੇ ਕੰਮ ਨੂੰ ਚਲੇ ਜਾਣਾ। ਐਸੇ ਵੀ ਸਾਈਂ ਲੋਕ ਕਹਿ ਲਓ ਹੈ, ਉਹ ਮਾਲਕ ਨੂੰ ਮੰਨਣ ਵਾਲੇ ਸੀ, ਤਾਂ ਉਹਨਾਂ ਦਾ ਐਸਾ ਸੁਭਾਅ ਸੀ। ਫਿਰ ਦੁਪਹਿਰ ਨੂੰ ਵਿੱਚ ਉਹਨਾਂ ਨੇ ਆਪਣਾ ਠੌਂਕਾ ਲਾ ਲੈਣਾ ਜਿੱਦਾਂ ਉਹਨਾਂ ਦਾ ਮੂਡ ਹੁੰਦਾ, ਤਾਂ ਉਹ ਕਿਉਂਕਿ ਨਿਯਮ ਉਹ ਪੱਕਾ ਸੀ ਕਿ ਮੈਂ ਨਿਯਮ ਦਾ ਪੱਕਾ ਹਾਂ, ਮੈਂ ਆਪਣੇ ਯਾਰ ਨੂੰ ਇਹ ਵਕਤ ਦੇਣਾ ਹੈ। ਉਹ ਕਹਿੰਦੇ ਆਪਣੇ ਯਾਰ ਨਾਲ ਸਿੱਧਾ ਰਹਿਣਾ ਹੈ ਉਸ ਵਕਤ, ਅਤੇ ਮੇਰਾ ਦੁਨੀਆ 'ਚ ਆਪ ਸਿੱਧਾ ਹੋ ਜਾਣਾ। ਸੋ ਜੇ ਉਹਨਾਂ ਨੂੰ ਪਤਾ ਹੈ ਕਿ ਇਹ ਮੈਨੂੰ ਫਰਕ ਬਹੁਤ ਪੈਂਦਾ ਹੈ ਜੇ ਨਿਯਮ ਟੁੱਟਦਾ ਹੈ, ਦੁਨਿਆਵੀ ਤੌਰ 'ਤੇ ਵੀ ਔਰ ਰੂਹਾਨੀ ਤੌਰ 'ਤੇ ਵੀ। ਇਸ ਲਈ ਉਹ ਇਨਸਾਨ ਆਪਣੇ ਨਿਯਮ ਨੂੰ ਪੂਰਾ ਕਰਨ ਦੀ ਖਾਤਰ ਆਪਣੇ ਮਨ ਨੂੰ ਮਾਰਦੇ ਹੈ ਬਾਬਾ ਜੀ, ਔਰ ਇਸੇ ਨੂੰ ਕਹਿੰਦੇ ਹਾਂ ਮਨ ਨੂੰ ਜਿੱਤਣਾ। ਔਰ ਹਮੇਸ਼ਾ ਇਸ ਗੱਲ ਨੂੰ ਯਾਦ ਰੱਖੋ ਕਿ ਇਨਸਾਨ ਲਈ ਜਿਹੜੀ ਗੱਲ ਫਾਇਦੇ ਦੀ ਹੋਵੇਗੀ ਨਾ, ਉਹਦਾ ਜਿਹੜਾ ਮਨ ਹੈ ਉਹ ਹਮੇਸ਼ਾ ਉਸ ਚੀਜ਼ ਤੋਂ ਇਨਸਾਨ ਨੂੰ ਰੋਕੇਗਾ, ਕੋਸ਼ਿਸ਼ ਕਰੇਗਾ ਕਿ ਨਹੀਂ। ਹੁਣ ਤੁਸੀਂ ਸੋਚੋ, ਸਵੇਰੇ ਮੰਨ ਲਓ ਜਾਂ ਸ਼ਾਮ ਨੂੰ ਜਾਂ ਰਾਤ ਨੂੰ ਵੀ, ਤੁਸੀਂ ਜਿਹੜੇ ਲੋਕ ਰਾਤ ਨੂੰ ਕਰਦੇ ਐਕਸਰਸਾਈਜ਼, ਕਈ ਸਵੇਰੇ ਕਰਦੇ, ਕਈ ਦੁਪਹਿਰੇ, ਉਹ ਐਕਸਰਸਾਈਜ਼ ਕਰਨ ਜਾਵੇ ਨਾ ਇੱਕ ਦਿਨ ਇਨਸਾਨ, ਅਗਲੇ ਦਿਨ ਮਨ ਕਹਿੰਦਾ ਯਾਰ ਛੱਡ ਕੀ ਕਰਨਾ ਹੈ, ਜਾ ਕੇ ਫਿਰ ਕਰ ਲਵਾਂਗੇ, ਸ਼ੁਰੂ ਤੋਂ ਕਰ ਲਵਾਂਗੇ ਦੁਬਾਰਾ। ਜ਼ਰਾ ਗੌਰ ਕਰਨਾ, ਇੱਦਾਂ ਹੁੰਦਾ ਤੁਸੀਂ ਦੌੜ ਲਾਉਣ ਜਾਣ ਦੀ ਰੱਖਣਾ ਵੀ ਯਾਰ ਮੈਂ ਦੌੜ ਲਾ ਕੇ ਆਉਣੀ, ਅਤੇ ਅਗਲੇ ਦਿਨ ਤੁਹਾਡਾ ਦਿਲ ਕਹਿੰਦਾ ਛੱਡ ਯਾਰ ਖੱਲੀਆਂ ਪੈ ਗਈਆਂ, ਫਿਰ ਚੱਲਾਂਗੇ ਦੁਬਾਰਾ ਸ਼ੁਰੂ ਕਰ ਲਵਾਂਗੇ। ਪਰ ਇੱਥੋਂ ਉਲਟਾ ਹੀ ਹੈ, ਜੇ ਕਿਤੇ ਇਸ ਚੀਜ਼ ਤੋਂ ਉਲਟਾ ਹੋ ਜਾਵੇ, ਮੰਨ ਲਓ ਕਿਸੇ ਇਨਸਾਨ ਨੇ ਬੁਰਾ ਕਰਮ ਕਰਨਾ ਹੋਵੇ, ਤਾਂ ਮਨ ਤੁਹਾਡਾ ਪੂਰਾ ਪੂਰਾ ਸਾਥ ਦੇਵੇਗਾ ਬਾਬਾ ਜੀ, ਉੱਥੇ ਮਨ ਆਪ ਖਿੱਚ ਕੇ ਲੈ ਕੇ ਜਾਵੇਗਾ, ਲੈ ਕਰ। ਰੀਜ਼ਨ ਕੀ ਹੈ? ਉੱਥੇ ਇਨਸਾਨ ਨੂੰ ਰਸ ਲੈਂਦਾ ਹੈ, ਇਨਸਾਨ ਦਾ ਮਨ ਨੂੰ ਰਸ ਮਿਲਦਾ ਹੈ। ਪਰ ਜਦੋਂ ਕਿਤੇ ਰੱਬ ਦੇ ਨਾਮ ਦਾ ਰਸ ਮਿਲਣਾ ਸ਼ੁਰੂ ਹੋ ਜਾਂਦਾ ਹੈ ਨਾ, ਸਾਈਂ ਲੋਕ ਫਰਮਾਉਂਦੇ ਕਿ ਜਦੋਂ ਕਿਤੇ ਇਨਸਾਨ ਨੂੰ ਪਰਮਾਤਮਾ ਦੇ ਨਾਮ ਦਾ ਰਸ ਲੈਣਾ ਆ ਜਾਂਦਾ ਹੈ ਨਾ, ਜਦੋਂ ਉਹ ਜਿਹੜਾ ਸਿਮਰਨ ਕਰਦਾ ਹੈ ਉਸਦਾ ਰਸ ਮਿਲਣ ਲੱਗ ਪੈਂਦਾ ਹੈ ਉਹਨੂੰ, ਤਾਂ ਕਹਿੰਦੇ ਫੇਰ ਨਹੀਂ ਹੋ ਛੱਡਦਾ, ਮਨ ਫਿਰ ਪੰਗੇ ਲੈਂਦਾ ਹੈ। ਪਰ ਫਿਰ ਇਹ ਨਹੀਂ ਐਵੇਂ ਥੋੜ੍ਹੀ ਕਿਹਾ, 10ਵੇਂ ਦੁਆਰ ਬਿਠਾ ਕੇ ਵੀ ਤੇਰੇ ਦਿਲ ਦੀ ਸੇਕਣੀ ਲੈਂਦੀ, 9 ਦਰਵਾਜ਼ੇ ਕਹਿੰਦਾ ਬੰਦ ਕਰ ਦੇ ਜਿਹਨੂੰ ਬਿਟ ਬਿਟ ਤੱਕਦੀ ਰਹਿੰਦੀ। ਇਸੇ ਲਈ ਕਿਹਾ ਹੈ ਕਿ ਆਪਣੇ ਆਪ ਨੂੰ, ਸਾਈਂ ਲੋਕ ਫਰਮਾਉਂਦੇ ਹੈ ਕਿ ਆਪਣੇ ਆਪ ਨੂੰ ਸਿਖਾਉਣਾ ਸ਼ੁਰੂ ਕਰੋ, ਆਪਣੇ ਮਨ ਨੂੰ ਸਿਖਾਉਣਾ ਸ਼ੁਰੂ ਕਰੋ ਕਿ ਮੈਨੂੰ ਬੁਰਾਈਆਂ ਵਿੱਚ ਰਸ ਨਹੀਂ ਆਉਂਦਾ, ਮੈਨੂੰ ਜ਼ਿਆਦਾ ਆਰਾਮ 'ਚ ਰਸ ਨਹੀਂ ਆਉਂਦਾ, ਮੈਨੂੰ ਮਿਹਨਤ ਕਰਨ 'ਚ ਰਸ ਹੈ, ਮੈਨੂੰ ਮਿਹਨਤ 'ਚ ਫਾਇਦਾ ਹੈ, ਮੈਨੂੰ ਸਿਮਰਨ ਉਸ ਖੁਦਾ ਦਾ ਨਾਮ ਲੈਣ 'ਚ ਰਸ ਹੈ। ਕਿਉਂਕਿ ਜਦੋਂ ਤੁਸੀਂ ਵਾਰ ਵਾਰ ਇਹ ਗੱਲ ਕਹਿੰਦੇ ਹੋ ਨਾ, ਤਾਂ ਕਹਿੰਦੇ ਕਿ ਇਨਸਾਨ ਦੇ ਮਨ ਨੂੰ ਪਤਾ ਲੱਗ ਜਾਂਦਾ ਹੈ ਕਿ ਤੁਹਾਨੂੰ ਇਸ ਚੀਜ਼ 'ਚ ਰਸ ਆਉਂਦਾ ਹੈ, ਕਿਸ ਚੀਜ਼ 'ਚ, ਇਹਨਾਂ ਚੀਜ਼ਾਂ 'ਚ, ਬੁਰੀਆਂ ਚੀਜ਼ਾਂ ਨੂੰ ਛੱਡ ਕੇ ਚੰਗੀਆਂ ਚੀਜ਼ਾਂ 'ਚ, ਅਤੇ ਮਨ ਫਿਰ ਉੱਧਰ ਨੂੰ ਚੱਲ ਪੈਂਦਾ ਹੈ। ਇਸ ਲਈ ਸਾਈਂ ਲੋਕ ਫਰਮਾਉਂਦੇ ਹੈ ਕਿ ਜੇਕਰ ਕਾਮਯਾਬ ਹੋਣਾ ਹੈ ਤਾਂ ਮਨ ਨੂੰ ਤਾਂ ਜਿੱਤਣਾ ਹੀ ਪੈਣਾ ਹੈ, ਮਨ ਨੂੰ ਉਸ ਪਾਸੇ ਮੋੜਨਾ ਪੈਣਾ ਹੈ ਜਿਸ ਪਾਸੇ ਉਸਨੂੰ ਰਾਹ ਮਿਲਣ, ਕਾਮਯਾਬੀ ਮਿਲੇ। ਔਰ ਕਾਮਯਾਬੀ ਦਾ ਰਾਹ ਕਹਿੰਦੇ ਜਿਹੜਾ ਵੀ ਹੈ ਨਾ ਦੁਨੀਆਂ 'ਚ, ਜਿਹੜਾ ਵੀ ਰਾਹ ਕਾਮਯਾਬੀ ਦਾ ਹੈ, ਤਾਂ ਉਸਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਹੀ ਹੁੰਦੀ ਹੈ। ਜ਼ਰਾ ਗੌਰ ਕਰਨਾ ਬਾਬਾ ਜੀ, ਜਦੋਂ ਵੀ ਤੁਸੀਂ ਕੋਈ ਕੰਮ ਕਰਨਾ ਹੋਵੇ ਤਾਂ ਇਨਸਾਨ ਕੀ ਕਹਿੰਦਾ ਹੈ ਕਿ ਯਾਰ ਰੱਬ ਦਾ ਨਾਮ ਲੈ ਕੇ ਸ਼ੁਰੂ ਕਰੋ, ਕੋਈ ਹਵਨ ਕਰਾਉਂਦਾ ਹੈ, ਕੋਈ ਸੁਖਮਣੀ ਸਾਹਿਬ ਦਾ ਪਾਠ ਕਰਾਉਂਦਾ ਹੈ, ਕੋਈ ਜਾਗਰਣ ਕਰਾਉਂਦਾ ਹੈ, ਕੋਈ ਪਾਠ ਕਰਦਾ ਹੈ, ਕੋਈ ਪੂਜਾ ਕਰਦਾ ਹੈ, ਕੋਈ ਕਲਮਾ ਪੜ੍ਹਦਾ ਹੈ, ਕਰਦਾ ਹੈ ਨਾ, ਤਾਂ ਕਿ ਸਾਡੇ ਕੰਮ ਦੇ ਵਿੱਚ ਬਰਕਤ ਆਵੇ। ਔਰ ਇਨਸਾਨ ਕਹਿੰਦੇ ਜਦੋਂ ਸ਼ੁਰੂ ਕਰਦਾ ਹੈ ਉਦੋਂ ਤਾਂ ਰੱਬ ਦਾ ਨਾਮ ਲੈ ਕੇ ਕਰਦਾ ਹੈ, ਪਰ ਜਦੋਂ ਬੈਠ ਜਾਂਦਾ ਹੈ ਉਦੋਂ ਭੁੱਲੀ ਬੈਠਾ ਹੈ। ਉਹ ਕਹਿੰਦੇ ਨਾਲ ਨਾਲ ਉਹਨੂੰ ਚੇਤੇ ਰੱਖੀ ਚੱਲ, ਉਹਨੂੰ ਚੇਤੇ ਰੱਖੀ ਚੱਲ, ਉਹ ਆਪੇ ਹੀ ਤੈਨੂੰ ਕਾਮਯਾਬੀ ਦੇ ਰਸਤਿਆਂ ਤੱਕ ਲੈ ਕੇ ਜਾਏਗਾ। ਕਿਉਂਕਿ ਜਿਹੜਾ ਰੱਬ ਦਾ ਨਾਮ ਹੈ ਨਾ, ਉਹ ਕਹਿੰਦੇ ਸਭ ਤੋਂ ਪਹਿਲਾ ਨਿਯਮ ਹੈ ਕਾਮਯਾਬੀ ਨੂੰ ਪ੍ਰਾਪਤ ਕਰਨ ਦਾ। ਕਾਮਯਾਬੀ ਕਿਹੜੀ? ਰੂਹਾਨੀ ਵੀ ਔਰ ਦੁਨਿਆਵੀ ਵੀ। ਕਹਿੰਦੇ ਆ ਸਭ ਕੁਛ ਪਹਿਲਾਂ ਹੀ ਤੈਅ ਹੈ ਜੋ ਹੈ, ਕਹਿੰਦੇ ਆ ਨਾ ਕਿ ਜੋ ਹੋਣਾ ਹੈ ਉਹ ਸਭ ਕੁਛ ਪਹਿਲਾਂ ਹੀ ਤੈਅ ਹੈ। ਪਰ ਕਹਿੰਦੇ ਜੇ ਤੂੰ ਉਸਦਾ ਨਾਮ ਲੈ ਕੇ ਆਸਰਾ ਲਏਗਾ ਨਾ, ਉਸਦਾ ਆਸਰਾ ਲੈ ਕੇ ਕੰਮ ਕਰੇਗਾ, ਤਾਂ ਹੋ ਸਕਦਾ ਹੈ ਜਿਹੜੇ ਫਕੀਰ ਦੀ ਨਜ਼ਰ ਹੋ ਜਾਵੇ ਨਾ ਜਿਹਦੇ ਵੱਲ, ਤਾਂ ਕਹਿੰਦੇ ਉਹ ਲਿਖਿਆ ਵੀ ਪਰਤਾ ਲੈਂਦੇ ਹੈ ਮਾਲਕ ਤੋਂ। ਬਸ ਰੌਲਾ ਇਹ ਹੈ ਕਿ ਜੁੜਨਾ ਕਿੱਥੇ ਹੈ ਇਹ ਸਮਝ ਆ ਜਾਣੀ ਚਾਹੀਦੀ ਹੈ, ਔਰ ਕਿੱਥੇ ਕਿਸ ਵਕਤ ਉੱਠਣਾ ਹੈ ਇਹ ਸਮਝ ਆ ਜਾਣੀ ਚਾਹੀਦੀ ਹੈ, ਕਿਹੜੇ ਵੇਲੇ
ਉਹ ਜਿਹੜਾ ਟਾਈਮ ਤੁਸੀਂ ਨਿਯਮ ਬਣਾਇਆ ਹੈ ਉਸ ਨਿਯਮ ਨੂੰ ਕਿੱਦਾਂ ਅਜ਼ਮਾਉਣਾ ਹੈ, ਇਹ ਮਨ ਨੂੰ ਸਮਝ ਆ ਜਾਣੀ ਚਾਹੀਦੀ ਹੈ। ਮਨ ਨੂੰ ਪਤਾ ਲੱਗ ਜਾਣਾ ਚਾਹੀਦਾ ਹੈ ਕਿ ਇਹਦਾ ਰਸ ਕਿਸੇ ਹੋਰ ਚੀਜ਼ 'ਚ ਹੈ, ਇਹਨੂੰ ਬੁਰਿਆਈ ਦੇ ਵਿੱਚ ਰਸ ਨਹੀਂ ਹੈ, ਇਹ ਚੰਗਿਆਈ ਦੇ ਵਿੱਚ ਰਸ ਲੱਭਦਾ ਹੈ, ਤਾਂ ਉੱਧਰ ਨੂੰ ਲੈ ਕੇ ਜਾਊਗਾ ਫਿਰ। ਸੋ ਬਾਬਾ ਜੀ ਸਭ ਨੂੰ ਸਲਾਮ ਹੈ, ਜੇ ਕੋਈ ਗੱਲ ਸੁਣਾਉਂਦਿਆਂ ਗਲਤੀ ਹੋ ਗਈ ਹੋਵੇ ਤਾਂ ਮਾਫ਼ੀ ਦਾ ਹੱਕਦਾਰ ਹਾਂ, ਆਪਣੀਆਂ ਦੁਆਵਾਂ 'ਚ ਯਾਦ ਰੱਖਿਓ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਬਲੀ ਜੀ।